लो भी सज्जनों ते मित्रों भैनों ते भराओ मैं तुहाडा अपना कॉमेडी आर्टिस्ट अमान सोना एक खूबसूरत कॉमेडी प्रोग्राम लैके आया नैशनल न्यूज से हासे वंडी दे। मैं अपने कॉमेडी प्रोग्राम का आगाज कर रहा बहार कलोनी गेल चौक तो आओ मेरे नाल। जी जनाब वाला तो मैं आया जी इस वेले समोसे ते जलेबिया वाली रेहड़ी ते इन्हां नाल गलबात कर रहे हैं जी भाजी साहब रेहड़ी ते खलोता है मैं तो वह बंदा कि स्टूडियो च चला जावा ना जिते फिल्म बनदिया ने रीमा अंजमुल खुशबू साहबा नरगस वह मैनू वेख के रौला पा देंदिया ने बोतला लियाओ बोतला लियाओ बोतला लियाओ मैं फिर नस नस के लैन जाना जी मैं कोई आम बंदा नहीं जो मेरी बड़ी इज्जत है तो मेरी इज्जत ही नहीं ना करन दे पिछे जो बंदा रेहड़ी ला के खलोता समोसे वाला उन्हें मेरी बड़ी इज्जत की थी जे जी पाकिस्तान जी मेरी बड़ी इज्जत है अल्लाह की मेहरबानी ना हाँ जी मैं कोई आम बंदा नहीं जे उन्हें समोसे कट के इंजी रखे सी मैं हाथ ला के पूछा मैं क्या भाजी गर्म ने उन्हें क्या हाथ ला के तेरा हो गया उन्हें मैं यही क्या चल जिन्हों हाथ ला चौक निकल जा किन्ने खा रहे। अच्छा ये तुम दसो क्या जलेबी इन्ने वल पे ने ए मिठा किंज पाते हो वैसे दसो तो सही किन्ने का समोसा जे चालीस रुपए का इस पीठी किन्नी को पाई जे आलू सी मैं उन्होंने पूछा मैं क्या भाजी एक ही आलू तुसी पाया जे कले दा बेचारे दा साह कुटिया जांदा तां फेर दो करते रहे। अच्छा तुसी जे तुहानू आलू सस्ते लभ जाण तां फिर पीठी ज्यादा पांदे हो जनाब ठीक हो तबीता ठीक ने। अच्छा भाजी तुसी ए दसो कि जेडे तुसी रोल बनाए ने इन्हां च की पांदे हो गंडे पांदे छिले जो तुम अगली हरी आओगे वड़े वड़े होंगे। अच्छा समोसे वड़े हो ने की गल इन्हां पानी च रख देना फूल जाणगे तस्मे ने ना जुतियां च पाए होंगे बूटा च पाए होंगे भरा ने पाए गल च पाए ने तू बंदा के जोगर जोगर चल ए जोगर जिन्हू पठान पा के कागज नहीं चुकते। जी जनाबे इस वे खलोते जोशी पान साहब से इन्होंने को पता करने को पूछने के अजकल पान कि महंगा हो गया क्योंकि महंगाई बड़ी हुई है जाहिर बात है पाना का रेट भी चढ़ गया है। जी भाजी और जनाब ठीक हो जनाब? हाँ जी ठीक है। अच्छा मैं ये दसो पान किन्ने का जी? पान 40 रुपए का 50 रुपए का 70 रुपए का। तेरी खैर हो तू एडे महंगे पान दे तू तू इतने की चांदी के चमचे न पान लाने चौसा अंब तू बहुत लगन डे।
बराबर बच्चे वड्डे छोटे ने के बराबर दी रखे छोटे छोटे ने कदी किसी बच्चे नु कथा ला के तैयार किया नहीं नहीं चूना ही लाया कथा नहीं लाया तेरी खैर हो घर चूना लाने जी बंदा मुड़ता जी जनाब लाला इस वे खड़ोते हैं बकायदा नमूनी ग्राउंड वाली जगह ते आइसक्रीम की दुकान है ठंड बड़ी जी इस वे लाहौर के इन्हें पूछने के तुहाड़ी आइसक्रीम किन्नी कु विकदी होर जनाब ठीक हो हाँ जी ठीक अच्छा तुसी ये दसो कि एडी ठंड दे विच तुसी आइसक्रीम लाई है ये लोका के कि नमूनिया वेचन दे नहीं नहीं आइसक्रीम है तो अच्छा आइसक्रीम वेच दियो ते आइसक्रीम दा कप जेड़ा है ऐ छोटा ये किन्ने दा है ये 50 का अच्छा 50 रुपए दा है तेरी भी खैर होवे उतो इन्नी ठंड उतो ठंडी आइसक्रीम उतो देर 50 दा दिया है हां जी ते वड्डा कप ओ जे 100 दा किन्ने दा 100 अच्छा 100 ਦਾ ਵੈਰੀ ਗੁੱਡ ਤੇ ਜੇ ਕਿਸੇ ਨੇ ਐਵੇਂ 3 ਕੁ ਰੁਪਈਆ ਦੀ ਚਖਣੀ ਹੋਵੇ ਤੇ ਚਮਚੇ ਨਾਲ ਸਿਖਾ ਦੇ ਹੈ ਚਮਚੇ ਨਾਲ ਚਮਚੇ ਨਾਲ ਸਿਖਾ ਦੇ ਨਹੀਂ ਬੰਦਾ ਪੁੱਛੇ ਐ ਕੀ ਇਹ ਗੁਲਾਬੀ ਰੰਗ ਦੀ ਤੇ ਤੇਰਾ ਰੰਗ ਵੀ ਗੁਲਾਬੀ ਹੋਇਆ ਤੂੰ ਇਸ ਆਈਸਕ੍ਰੀਮ ਚੋਂ ਤਾਂ ਨਹੀਂ ਨਿਕਲਿਆ ਨਹੀਂ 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 ਅੱਛਾ ਅੱਛਾ ਤੇ ਇਹ ਦੱਸੋ ਤੁਸੀਂ ਕਿ ਐ ਫ੍ਰਿਜ ਜੋ ਸ਼ੀਸ਼ੇ ਵਾਲਾ ਹੈ ਇਹਦੇ ਵਿੱਚ ਜੇ ਤੁਹਾਨੂੰ ਆਪ ਵੜ ਕੇ ਸੌਣਾ ਪੈ ਜਾਏ ਤੇ ਫੇਰ ਇਹਦੇ ਚ ਨਹੀਂ ਵੜੀਦਾ ਇਹਦੇ ਸਰਦੀ ਹੁੰਦੀ ਹੈ ਸਰਦੀ ਹੁੰਦੀ ਹੈ ਸਰਦੀ ਤੇ ਤੂੰ ਇਸ ਵਿੱਚੋਂ ਸਾਰੇ ਭਾਂਡੇ ਬਾਹਰ ਕੱਢਣਾ ਆਈਸਕ੍ਰੀਮ ਵਾਲੇ ਤੇ ਗੱਦਾ ਰੱਖ ਦੇ ਸੌਂ ਲੋ ਜੀ ਤੇ ਮੈਂ ਆ ਗਿਆ ਜੇ ਗ੍ਰੇਸ ਪ੍ਰਾਪਰਟੀ ਐਂਡ ਐਡਵਾਈਜ਼ਰ ਦੇ ਦਫ਼ਤਰ ਦੇ ਅੰਦਰ ਤੇ ਸਾਹਮਣੇ ਮੈਨੂੰ ਲੱਗਦਾ ਕਿ ਸਾਡੇ ਓਨਰ ਬੈਠੇ ਨੇ ਆਹਾ ਸੁਭਾਨ ਅੱਲਾ ਮੈਂ ਕਹਿੰਦਾ ਕੁਰਸੀ ਤੇ ਬੈਠੇ ਕੀ ਨੇ ਲੱਗਦਾ ਕੁਰਸੀ ਚੋਂ ਕਿੱਲ ਬਾਹਰ ਆਇਆ बाहर ही जाइए कोई आ जाए तो काम कर दे पूरे कलोनी करी आर ब्लॉक करी एच ब्लॉक करी जी ब्लॉक करी यानी कि माल्टन एरिया कलोनी ऐसी कोल कोल सारे काम करने अच्छा यानी तुसी जी ब्लॉक च भी काम कर दे हो कदी कोई ऐसा जी मिले हो जिन्ने अगो तुहानू ए गल कही होवे कि तुसी नकली प्लाट वेच दे जी बड़े मिलदे लेकिन उन्हें मोटिवेट करी दा कि जनाब साडा वेखो असी प्रॉपर असी अपना काम करने कार्ड दे के आने उन्होंने दस देना कि असी जनाब रजिस्टर्ड वा वेरी गुड वेरी गुड वैसे एक गल दी मैनूं समझ लगन डई है कि तुसी जिहड़े प्लाट ने ना अपनी सेहत दे मुताबिक एडे एडे कट के देंदे हो लोकां नूं ठंड च बहुत लग जी हो बोतल पीने वाला पैप हों के तो नहीं सौ जाते जनाब की काम करते मैं प्रॉपर्टी काम कर रहा और नहीं माशाला जिस तरह की तुहाडी सेहत ना लगता है प्रॉपर्टी डीलर हो पक्के हां जी हाँ जी ते दोस्त नु मिलना है इन्हें बुलाया सीगा अच्छा ते मिलना है ते प्रॉपर्टी दे काम करने सी वेरी गुड वैसे एहो जे बंदे ना धक्के नहीं जाके अगले दे प्लाट नु कही जानगे सेहत दा हिसाब लाओ ना तुसी माशाल्लाह सेहत ही एडी सोहनी है हां कही जान ओए ऐ प्लाट ते मेरा ही तू कितना बेचया हां जी अच्छा ए जेड़ी गल भाजी बनी है के ए जेड़ा हुंदा है फड्डे वाला सौदा बाकी कब्जे काम जाने कब्जे आने फिर परसेंट देंगे बाकी आपे ही सारा कुछ करते कब्जा लाल अच्छा कब्जे की मतलब दरवाजे लथे होंगे जिन्होंने कब्जे टूटे होंगे कब्जे तो होंगे ने लेकिन उसे आके अपने मलकीत बना लेते हैं नहीं एक कब्जा जरा तुम बार बार कह दे बुवे वाला कब्जा कह दे जरा ठा ठा करके ले ठा ठा करके ले
मेरा तो ख्याल यह कहना कि इतों निकलीए इतने जो ठा ठा हो गई ना तो मेरा तो कुछ नहीं जाना मेरे चो निकल के गोली तो पिछले नू बच जानी लो जी तो एक और साढ़े को प्रॉपर्टी डीलर बैठे ने इन्होंने गल करने कि जनाब किस इलाके च काम कर रहे हैं जी भाजी सलाम सलाम जी की हाल है जनाब ठीक अच्छा मैं तो बहा के गल करना चाह रहा मेरी रीस नहीं की मेनू लगता है स्वेटर अदली बदली होंगे अच्छा की वेचन डे हो घड़ी पिछो फिर बाथरूम नहीं भजा रहा बाथरूम ओवर खाओगे तो बाथरूम भजोगे अच्छा हां जी अच्छा ये दसो तुसी की रेट जे दा रेट है 240 रुपये 240 रुपये हाँ जी तोल दे पूरा जे तकड़ी च हाँ जी बिलकुल पूरा तोल दे जी एनू कहते रस्सी ते नहीं बन्नी थल्यो नहीं रस्सी एनू कोई नहीं कहती काले बकरे नूं बन्नी रस्सी काले अच्छा तुसी एक काला बकरा कहते मेनू ते नहीं कहते शेर च बकरे च फर्क नहीं नजर आंदा क्यों नहीं फिर शेर नूं बकरा कही जांदे ए दसो कि किन्ने न्याणे तुहाडे मेरे माशाल्लाह 10 बच्चे ने हैं हां जी खलोते ने गुड़ की रेहड़ी से इन्होंने पूछने की तुसी किधर आए हो जी भाजी किस तरह आए हो भाजी तुसी किस तरह आए हो मैं तो मोटरसाइकिल ते आया वा मैं पैदल ही आया जे आ गुड़ लैन आया भाजी गुड़ लैन आए हो गुड़ तुसी की करना है तुहाडा मुंह अपना पेशी वर्गा ताडा भी माशाल्लाह हुण जदा ही है ओए ते हुक्के च पाउण वाला गोड़े रख के तू दे आ भाई की पा अच्छा ए गोड़े पा इधर पाणी पुछण ने की पा अच्छा हां हां जी भाई की पा जे पा जो पा कहेगा पा ओ चल जाएगा ਲੈ ਵੀ ਸਾਰੀਆਂ ਗੱਲਾਂ ਛੱਡੋ ਤੁਸੀਂ ਗੋੜ ਨਾ ਲਵੋ इंसान खांदे ने फरी शाय नहीं रोड इंसान अच्छा यानी तुसी मैनूं कीड़ा समझण दे हो मैं समझण दे आ बहुत अच्छे बई लगदे भी पे हो माशाल्लाह मैं सोहणे हो मैं काला कीड़ा तू किकर दा कीड़ा है झूले ने इना ते बच्चा इंटरटेन किया जाता है बच्चे आके झूले लेंदे ने ते इना नू पुछने आ के तुसी आ बहार कलोनी दे रोड ते आ छोटी जी दुकान बनाई है बच्चे नू खुश करन वास्ते किन्ना को सस्ता है इन्हों का काम है या किन्ना को महंगा काम है की हाल है ठीक हो तुम्हें तो ठीक ने ऐ तुसी निके निके हाथी ऐ निके निके घोड़े ऐ सारे तुसी झूलिया दे विच लै आंदे ने ते इत्थे तुहानू किन्नी को आमदन हो जांदी कोई डेली दा 50-100 50-100 ਪੱਠੇ ਖਾਂਦੇ
ਲੱਕੜ ਦੇ ਘੋੜੇ ਵੀ ਬੜੇ ਪਿਆਰ ਨਾਲ ਪਾਲੇ ਨੇ। ਊਂਟ ਉਹ ਡੇਲੀ 3 ਕਿਲੋ ਦੁੱਧ ਦਿੰਦਾ ਬਗੈਰ ਕੁਛ ਖਾਦੇ ਪੀਤੇ। ਅੱਛਾ ਉਹ ਤੇਰਾ ਲੱਕੜ ਦਾ ਊਂਟ ਹੈ ਜਿਹੜਾ? ਹਾਂ ਉਹ ਪਾਗਲਾ ਊਂਠ ਨੀ ਦੁੱਧ ਦਿੰਦਾ, ਊਂਠਣੀ ਦੁੱਧ ਦਿੰਦੀ ਏ। ਨਹੀਂ ਉਹ ਵੀ ਦਿੰਦਾ। ਅੱਛਾ ਉਹ ਵੀ ਦਿੰਦਾ? ਹਾਂਜੀ ਉਹ ਇੰਨਾ ਦੁੱਧ ਦਿੰਦਾ, ਉਹ ਇੰਨਾ ਦੁੱਧ ਦਿੰਦਾ। ਸਿਹਤ ਤੇਰੀ ਫੇਰ ਛੋਟੀ ਬਿੱਲੀ ਵਰਗੀ ਹੋਈ ਪਈ। ਜੀ ਜੀ ਤੁਹਾਡੇ ਸਾਹਮਣੇ ਪਾਣੀ ਗਰਮ ਕਰੀਏ। ਅੱਛਾ ਨਾ ਲੋਗੇ? ਨਾ ਲੋਗੇ? ਯਾਰ ਤੂੰ ਮੈਨੂੰ ਬੜੇ ਮਸ਼ਵਰੇ ਨਹਾਉਣ ਦੇ ਦੇਣ ਦੇ, ਮੈਨੂੰ ਤੇ ਇੰਜ ਲੱਗਦਾ ਤੈਨੂੰ ਵੀ ਨਾ ਈਦ ਹੀ ਟਾਈਮ ਮਿਲਦਾ ਨਹਾਉਣ ਦਾ। ਚਲੋ ਮੈਂ ਤਾਂ ਈਦ ਵਾਲੇ ਦਿਨ ਨਹਾ ਲੈਂਦਾ, ਤੁਸੀਂ ਆਪਣੀ ਦੱਸੋ। ਮੇਰੀ ਗੱਲ ਪੁੱਛੋ, ਤੁਸੀਂ ਸੜਕ ਤੇ ਜਾਂਦੇ ਹੋ ਤੇ ਉੱਤੋਂ ਕਿਸੇ ਨੇ ਪਾਣੀ ਸੱਟਦਾ ਹੋਏ? ਆ ਗੱਲ ਤੇ ਤੇਰੀ ਠੀਕ ਹੈ, ਉੱਤੋਂ ਪਾਣੀ ਨਹੀਂ ਕਦੀ ਕਿਸੇ ਨੇ ਸੁੱਟਿਆ। ਮੈਨੂੰ ਕਦੀ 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 ਨਾ ਗੁੱਜਰਾਂ ਦਾ ਡਿੱਗਾ ਖੁੱਸਾ ਵੱਜਦਾ। ਬਾਈਕ ਤੇ ਜਾ ਰਹੇ ਹੋ? ਅੱਛਾ ਤੇ ਇੱਕਦਮ ਨਾਲ ਤੇਜ਼ ਬਾਰਿਸ਼ ਆ ਗਈ ਹੋਏ? ਅੱਛਾ ਤੁਸੀਂ ਭਿੱਜ ਗਏ ਹੋ? ਲੈ ਦੱਸ, ਮੈਂ ਪਾਗਲ ਹਾਂ, ਮੈਂ ਭਿੱਜ ਜਾਵਾਂ? ਮੈਂ ਲੱਕੜ ਦਾ ਬਣਿਆ, ਮੇਰੇ ਉੱਤੋਂ ਦੀ ਪਾਣੀ ਨੱਠ ਜਾਂਦਾ। ਤੇ ਫੇਰ ਤੇ ਤੁਹਾਨੂੰ ਪੱਤੇ ਨਿਕਲਣੇ ਚਾਹੀਦੇ ਨੇ। ਪੱਤੇ ਵੀ ਨਿਕਲਦੇ ਨੇ, ਮੈਂ ਕਈ ਵਾਰੀ ਘਰੋਂ ਨਿਕਲਿਆ ਤੇ ਤੇਰੇ ਵਰਗੇ ਨਿੱਕੇ ਨਿੱਕੇ ਲੇਲੇ ਮੇਰੇ ਮਗਰ ਪੈ ਜਾਂਦੇ ਨੇ। ਅੱਛਾ ਉਹ ਵੀ ਮਗਰ ਪੈ ਜਾਂਦੇ ਨੇ? ਅੱਛਾ ਤੂੰ ਇਹ ਦੱਸ ਕਿ ਤੂੰ ਸ਼ੈਲ ਦਾ ਪੰਪ ਵੇਖਿਆ? ਵੇਖਿਆ। ਤੂੰ PSO ਦਾ ਪੰਪ ਵੇਖਿਆ? ਵੇਖਿਆ। ਤੂੰ ਇਹਨਾਂ ਦਾ ਗੋ ਵਾਲਿਆਂ ਦਾ ਜੀਓ ਵਾਲਿਆਂ ਦਾ ਪੰਪ ਵੇਖਿਆ? ਵੇਖਿਆ। ਟੋਟਲ ਦਾ ਵੇਖਿਆ? ਵੇਖਿਆ। ਤੇਰੀ ਟੋਟਲ ਜ਼ਿੰਦਗੀ ਤੇ ਲਾਣ ਦੀ ਜ਼ਰਾ ਉਸ ਸਾਈਡ ਤੇ ਆ ਤੇ ਮੈਨੂੰ ਦੱਸ ਕੇ ਤੇਰੇ ਕੋਲ ਕਿਹੜੇ ਕਿਹੜੇ ਝੂਲੇ ਹੈਗੇ ਨੇ। ਆ ਮੇਰੇ ਨਾਲ ਇਧਰ ਹੋ ਜਾ ਯਾਰ, ਤੂੰ ਬੜੇ ਮੁਫਤ ਝੂਲੇ ਲੈਂਦਾ ਰਹਿੰਦਾ ਇੱਥੇ ਆ ਕੇ। ਵਾਹ ਜੀ ਵਾਹ, ਤੇਰੀ ਖੈਰ ਹੋਵੇ। ਇਹਦੇ ਨਾਲ ਮੈਨੂੰ ਖੈਰ ਵੱਜਣਾ ਤੇ ਗੋਲਾ ਤੇਰੇ ਵਰਗਾ ਹੀ ਨਿਕਲਣਾ ਵਿੱਚੋਂ। ਉਹ ਮੈਨੂੰ ਨੀ ਵੱਜਣਾ, ਮੈਂ ਕੋਈ ਨੀਵਾ ਹੋ ਜਾਣਾ, ਮੈਂ ਪਿੱਛੇ ਤੇਰਾ ਵੱਡਾ ਅੱਬਾ ਖਲੋਤਾ ਹੋਣਾ, ਉਹਨੂੰ ਵੱਜ ਜਾਣਾ ਬੁੱਢੇ ਬਾਬੇ। ਇਹਦੇ ਪੁੱਠੇ ਪਾਸੋਂ ਤੂੰ ਫਾਇਰ ਕਰਨ ਡਿਆ, ਮੈਂ ਪਿੱਛੇ ਖਲੋਤਾ ਤੂੰ ਫਾਇਰ ਅੱਗੋਂ ਨਿਕਲਣਾ ਕਿ ਪਿੱਛੋਂ ਨਿਕਲਣਾ? ਅਸੀਂ ਇਹਦਾ ਮੂੰਹ ਹੀ ਪਿਛਲੀ ਸਾਈਡ ਤੇ ਲਵਾਇਆ, ਵੇਖੋ ਨਾ ਇੱਧਰ ਆਓ, ਅੱਗੋਂ ਮੈਂ ਬੰਦ ਕਰਵਾਇਆ ਹੋਇਆ। ਅੱਛਾ ਹਾਂਜੀ ਇਹ ਤੂੰ ਬੰਦ ਕਰਾਇਆ? ਹਾਂਜੀ। ਯਾਨੀ ਤੇਰੀ ਤੋਪ ਗੂੰਗੀ ਗੂੰਗੀ ਏ? ਅੱਛਾ ਪਿੱਛੋਂ ਬੋਲਦੀ ਏ? ਪਿੱਛੋਂ ਬੋਲਦੀ ਏ? ਇਹ ਮੈਨੂੰ ਤੇ ਲੱਗਦਾ ਜਦੋਂ ਤੂੰ ਬਿਸਤਰੇ ਚ ਵਾ ਫੇਰ ਊਂਠ ਜਿਵੇਂ ਹੱਸ ਰਿਹਾ, ਹਾਂ ਜੀ ਤੁਸੀਂ ਹੱਸ ਰਹੇ ਹੋ, ਇਹ ਬਿਲਕੁਲ ਠੀਕ ਏ। ਇਹ ਜਿਹੜਾ ਹੈਲੀਕਾਪਟਰ ਏ, ਇਹਦੇ ਵਿੱਚ ਤੁਹਾਨੂੰ ਭਾ ਕੇ ਜੰਗ ਚ ਭੇਜਣਾ। ਇਹ ਚ ਮੈਨੂੰ ਬਿਠਾ ਕੇ ਜੰਗ ਚ ਭੇਜਣਾ? ਹਾਂਜੀ। ਤੇ ਜੰਗ ਲੱਗੀ ਕਿੱਥੇ? ਜੰਗ ਇਸ ਟਾਈਮ ਜੇ ਹੈ ਨਾ ਲੱਗੀ ਨਾਲੇ ਚ ਹੀ ਏ। ਅੱਛਾ ਨਾਲੇ ਚ ਲੜੇ ਜੇ ਚੂਹੇ ਨਹੀਂ ਆਪਸ ਚ ਲੜਦੇ? ਆਹੋ ਉਹਨਾਂ ਨੇ ਤੁਹਾਨੂੰ ਭੇਜਣਾ, ਉਹਨਾਂ ਦਾ ਜੇ ਹੈ ਨਾ ਉਹ ਤੇ ਤੁਸੀਂ ਸਰਬਰਾ ਬਣਾ ਕੇ। ਉਹ ਤੁਸੀਂ ਮੈਨੂੰ ਇਹ ਦੱਸੋ ਮੇਰੇ ਬੱਚੇ ਕਿ ਤੁਸੀਂ ਆਪਸ ਚ ਲੜਦੇ ਕਿਉਂ? ਉਹ ਤੂੰ ਦੂਜਿਆਂ ਨੂੰ ਜੇ ਚੂਹੇ ਕਹਿਣ ਦੇ, ਬੰਦਾ ਪੁੱਛੇ ਤੂੰ ਸ਼ੇਰ ਹੈ? ਇਧਰ ਹੋਏ ਨਾ ਤੂੰ ਜੀ ਮੈਨੂੰ ਆਉਂਦਿਆਂ ਪੈ ਗਿਆ ਤੇ ਇਹ ਕਹਿਣ ਦੇ ਕਿ ਇਸ ਹੈਲੀਕਾਪਟਰ ਚ ਬਿਠਾ ਕੇ ਤੈਨੂੰ ਜੰਗ ਤੇ ਭੇਜਣਾ ਮੈਂ? ਇਹੋ ਜਿਹਾ ਜਣਾ ਨਾ, ਇਹੋ ਜਿਹੇ ਹੈਲੀਕਾਪਟਰ ਦਾ ਜਿਹੜਾ ਸਲੰਸਰ ਹੁੰਦਾ ਨਾ ਉਹ ਤੇਰੇ ਵਰਗਾ ਹੁੰਦਾ। ਹੈਲੀਕਾਪਟਰ ਤੇ ਕਿੰਨੇ ਸਲੰਸਰ ਲਵਾ? ਓਏ ਇੱਥੇ ਉੱਤੇ ਲੱਗਾ ਹੁੰਦਾ ਮਰੇ ਤੂੰ ਨਹੀਂ ਲਵਾ ਪਰ ਨਾ ਤੁਹਾਡੇ ਵਾਲਾਂ ਗੂਗਲ। ਵੈਰੀ ਗੁੱਡ। ਅੱਛਾ ਮੈਂ ਸਮਝਣ ਡਿਆ ਹੈ ਝੂਲੇ ਵਾਲਾ, ਇਹਨੂੰ ਮੇਰੇ ਵਾਲਾਂ ਦਾ ਫਿਕਰ ਪੈ ਗਿਆ ਤੇ ਨਾਈਆਂ ਦਾ ਮੁੰਡਾ। ਐਸੇ ਗੱਲੋਂ ਮੈਂ ਝੂਲਿਆਂ ਤਾਂ ਨਹੀਂ ਬੈਂਦਾ। ਅੱਛਾ ਇਸੇ ਗੱਲੋਂ ਝੂਲਾ ਤੇ ਨਹੀਂ ਪੈਂਦਾ ਜਦੋਂ ਵੇਖੋ ਇਹਨੇ ਫਲਸ਼ ਤੇ ਬੈਠਾ ਹੁੰਦਾ। ਇਹ ਵੇਖੋ ਇਹੋ ਜਿਹੀ ਹੁੰਦੀ ਆ, ਸ਼ੇਪ ਹੈਗੀ ਆ ਨਾ। ਇੱਕ ਮਿੰਟ ਯਾਰ, ਇਹਦੇ ਕੋਲ ਆ ਖੱਤ ਦੀ ਐ, ਇੱਧਰ ਆ, ਉਧਰ ਨੂੰ ਮੂੰਹ ਕਰਕੇ, ਇੱਥੇ ਮੂੰਹ ਕਰਕੇ ਖਲੋ। ਐ ਐ ਊਂਠ 27 ਆ ਵੇਖੋ, ਐ ਵੇਖ ਥੋੜਾ ਜਿਹਾ ਵੀ ਨਹੀਂ ਫਰਕ, ਬਸ ਰੰਗ ਦਾ ਫਰਕ ਆ ਰਿਹਾ ਹੈਗਾ। ਐ ਵੇਖ ਬਿਲਕੁਲ ਸੇਮ ਐ ਸਭ ਕੁਝ। ਓਏ ਓਏ ਇਹਦੇ ਵਾਲੇ ਵੇਖ ਤੇ ਆਪਣੇ ਵਾਲ ਵੇਖ, ਇੰਜ ਲੱਗਦਾ ਤੂੰ ਆਪਣੇ ਮਾਮੇ ਨਾਲ ਖਲੋਤਾ ਹੈ। ਇਹਨੂੰ ਫਰਾਂਸ ਜਾਣਾ ਈ? ਉਹ ਤੂੰ ਇਹਨੂੰ ਛੱਡ, ਤੂੰ ਆਪ ਫਿਰ ਤੁਰ ਕੇ ਆ, ਕਿਸੇ ਕੋਲੋਂ ਮੰਗ ਮੁੰਗ ਕੇ ਖਾ ਕੇ ਆ। ਹੈ ਉਹ ਪਰਲੇ ਪਾਸੇ ਨਾ ਅੱਲਾ ਜਾਣਦਾ ਈ, ਅੱਲਾ ਨਾਵੇ ਲੰਗਰ ਵੰਡਣ ਡੇ ਨੇ।
ਉਹ ਜਾ ਕੇ ਨਾ ਤੇ ਉਥੋਂ ਲੈ ਤੇ ਉਹਨੂੰ ਖਾ ਤੇ ਤੈਨੂੰ ਹੋਸ਼ ਆਵੇ ਤੇ ਮੈਂ ਆ ਗਿਆ ਉਸ ਦੁਕਾਨ ਤੇ ਜਿੱਥੇ ਜਨਾਬ ਮੁਰਗੀਆਂ ਦੇ ਸਪੇਅਰ ਪਾਰਟ ਵੇਖਦੇ ਨੇ ਤੇ ਮੈਂ ਭਾਜੀ ਨੂੰ ਪੁੱਛਣਾ ਕਿ ਅੱਜ ਦਾ ਕੀ ਰੇਟ ਹੈ ਤੇ ਆਓ ਉਹਨਾਂ ਨਾਲ ਗੱਲਬਾਤ ਕਰੀਏ ਹੋਰ ਜਨਾਬ ਠੀਕ ਹੋ ਤੁਸੀਂ ਤਾਂ ਸਿਹਤਾਂ ਠੀਕ ਨੇ ਸ਼ੁਕਰ ਸ਼ੁਕਰ ਸਭ ਠੀਕ ਫਸਟ ਕਲਾਸ ਵਾਹ ਜੀ ਵਾਹ ਅੱਛਾ ਭਾਜੀ ਅੱਜ ਕੱਲ ਗੋਸ਼ਤ ਦਾ ਕੀ ਰੇਟ ਦੇ ਰਹੇ ਅੱਜ ਭਾਈ 620 ਰੁਪਏ ਆਇਆ 620 ਰੁਪਏ ਹਾਂਜੀ ਤੇ ਮੈਨੂੰ 1 ਕਿਲੋ ਮੈਨੂੰ 1 ਕਿਲੋ ਮੁਰਗੀ ਚਾਹੀਦੀ ਹੈ ਗੋਸ਼ਤ ਤੋਂ ਬਗੈਰ ਭਾਈ ਗੋਸ਼ਤ ਤੋਂ ਬਗੈਰ ਕਿਹੜੀ ਮੁਰਗੀ ਹੁੰਦੀ ਨਹੀਂ ਤੇ ਤੁਸੀਂ ਮੈਨੂੰ ਮੁਰਗੀ ਚਾਹੀਦੀ ਹੈ ਨਾ ਕਿਲੋ ਮੁਰਗੀ ਲੈ ਲਵੋ ਆ ਤੇ ਗੋਸ਼ਤ ਤੋਂ ਬਗੈਰ ਚਾਹੀਦੀ ਹੈ ਗੋਸ਼ਤ ਤੋਂ ਬਗੈਰ ਕਿਹੜੀ ਮੁਰਗੀ ਹੁੰਦੀ ਉਹ ਲਾ ਜਾ ਬੰਦਿਆ ਕਿ ਐ ਵੇਖੋ ਨਾ ਤੁਸੀਂ ਉਹ ਰੱਖੀ ਹੈ ਮੁਰਗੀ ਠੀਕ ਹੋ ਗਿਆ ਜਿਮਾ ਕਰਕੇ ਰੱਖੀ ਹੈ ਹਾਂ ਠੀਕ ਹੋ ਗਿਆ ਠੀਕ ਹੈ ਨਾ ਤੇ ਇਹ ਗੋਸ਼ਤ ਤੋਂ ਬਗੈਰ ਨਹੀਂ ਮਿਲ ਸਕਦੀ ਗੋਸ਼ਤ ਤੋਂ ਬਗੈਰ ਤੇ ਹਲੇ ਮੁਰਗੀ ਕੋਈ ਆਈ ਨਹੀਂ ਇਹ ਗੋਸ਼ਤ ਦੇ ਨਾਲ ਹੀ ਮੁਰਗੀ ਆਂਦੀ ਹੈ ਯਾਰ ਤੁਸੀਂ ਸਾਇੰਸ ਨੂੰ ਸਾਰਾ ਹੀ ਖਰਾਬ ਕਰ ਛੱਡਿਆ ਆ ਜਿਹੜੀਆਂ ਪਲਾਸਟਿਕ ਦੀਆਂ ਮੁਰਗੀਆਂ ਹੁੰਦੀਆਂ ਉਹਨਾਂ ਚੋਂ ਗੋਸ਼ਤ ਨਿਕਲਦਾ ਨਹੀਂ ਉਹਨਾਂ ਇਹ ਨਹੀਂ ਨਿਕਲਦਾ ਉਹ ਚਾਹੀਦੀ ਨਾ ਮੈਨੂੰ ਛੱਲ ਪਾ ਕੇ ਬੱਚਿਆਂ ਨੂੰ ਖਿਡਾਉਣਾ ਯਾਰ ਮੈਂ ਉਹ ਭਾਈ ਨੂੰ ਤੁਸੀਂ ਜਾਓ ਨਾਰਕਲੀ ਅੱਛਾ ਉੱਥੇ ਖਿਡਾਉਣੇ ਵਾਲੀ ਮਾਰਕੀਟ ਹੈਗੀ ਹੈ ਅੱਛਾ ਉੱਥੋਂ ਵਾਧੂ ਨਹੀਂ ਤੇ ਮੁਰਗੀ ਦਾ ਗੋਸ਼ਤ ਤੁਸੀਂ ਵੇਚਦੇ ਹੋ ਦੁਕਾਨ ਮੈਂ ਖਡਾਉਣ ਵਾਲੀ ਤੇ ਜਾਵਾਂ ਮੈਂ ਖਾਣ ਵਾਲੀ ਮੁਰਗੀ ਵੇਚਦਾ ਵਾਂ ਖੇਡਣ ਵਾਲੀ ਨਹੀਂ ਵੇਚਦਾ ਅੱਛਾ ਤੁਸੀਂ ਖਾਣ ਵਾਲੀ ਵੇਚਦੇ ਜੇ ਕਿਸੇ ਨੇ ਦਿਲ ਲੈਣਾ ਹੋਵੇ ਦਿਲ ਹੁਣ ਖਤਮ ਹੋ ਗਿਆ ਦਿਲ ਅੱਜ ਕੱਲ੍ਹ ਰਹਿ ਤੇ ਆਪਣਾ ਵੈਸੇ ਚ ਹਾਂਜੀ ਤੁਸੀਂ ਵੀ ਕੁਛ ਅਰਜ਼ ਕੀਤੀ ਨਹੀਂ ਨਹੀਂ ਮੈਂ ਕਿਹਾ ਦਿਲ ਅੱਜ ਕੱਲ੍ਹ ਰਹਿ ਨਹੀਂ ਗਿਆ ਨਹੀਂ ਪੁੱਤਰੋ ਤੇਰੇ ਵਰਗੇ ਜਵਾਨਾਂ ਦਾ ਦਿਲ ਨਹੀਂ ਰਹਿੰਦਾ ਅੱਛਾ ਵੀ ਤੁਹਾਡਾ ਵੀ ਨਹੀਂ ਲੱਗਦਾ ਮਿੰਦੇ ਅੱਛਾ ਇਹੋ ਜਿਹੇ ਬੰਦੇ ਨਾ ਐਵੇਂ ਤੜੀ ਨਾਲ ਹਰ ਗੱਲ ਮਨਾ ਲੈਂਦੇ ਨੇ ਆ ਭਾਜੀ ਲਵੋ ਗੋਸ਼ਤ ਕੀ ਹੋ ਗਿਆ ਤੁਸੀਂ ਮਰ ਚੱਲੇ ਹੋ 600 ਰੁਪਏ ਕਿਲੋ ਇਹਨੇ ਕੀ ਹੈ ਸਹੀ ਕਹਿ ਰਹੇ ਹੈ ਸਹੀ ਕਹਿ ਰਹੇ ਤੁਸੀਂ ਮੈਨੂੰ ਇਹ ਦੱਸੋ ਤੁਸੀਂ ਇੱਥੇ ਨਿਗਰਾਨ ਬੈਠੇ ਹੋ ਗੋਸ਼ਤ ਤੇ ਹਾਂਜੀ ਹਾਂਜੀ ਆਪਣੀ ਦੁਕਾਨ ਹੈ ਉਹ ਕਹਿੰਦੇ ਨੇ ਮੇਰੀ ਦੁਕਾਨ ਹੈ ਤੁਸੀਂ ਕਹਿੰਦੇ ਆਵੇਂ ਰੱਖਿਆ ਹੈ ਕੰਮ ਸਿੱਖ ਰਹੇ ਆ ਕੰਮ ਸਿੱਖ ਰਹੇ ਆ ਇਹ ਕੰਮ ਸਿੱਖ ਰਹੇ ਆ ਅੱਛਾ ਇਹ ਕੰਮ ਸਿੱਖਣ ਦੇ ਆ ਹਾਂਜੀ ਹਾਂਜੀ ਅੱਛਾ ਤੁਸੀਂ ਇਹ ਦੱਸੋ ਗਰਦਨ ਤੇ ਚੂੜੀਆਂ ਪਾ ਲੈਂਦੇ ਹੋ ਪਾ ਲੈਂਦੇ ਆ ਭਾਈ ਬੰਦੇ ਨੇ ਵੀ ਪਾ ਲਈਆਂ ਤੁਸੀਂ ਗਰਦਨ ਤੇ ਕਹਿੰਦੇ ਹੋ ਲੈ ਲੋ ਜਨਾਬ ਅਸੀਂ ਇਸ ਵੇਲੇ ਹੈਗੇ ਆ ਬਹਾਰ ਕਲੋਨੀ ਟੂਲ ਵਾਲੇ ਚੌਕ ਚ ਤੇ ਦੋਸਤ ਦੀ ਬੜੀ ਅੱਛੀ ਸਬਜ਼ੀ ਦੀ ਦੁਕਾਨ ਹੈ ਤੇ ਇਹਨਾਂ ਨਾਲ ਗੱਲਬਾਤ ਕਰ ਰਹੇ ਆ ਕਿ ਅੱਜ ਕੱਲ ਸਬਜ਼ੀ ਨੇ ਕੀ ਅੱਗ ਲਾਈ ਏ ਗਰੀਬ ਦੀ ਪਹੁੰਚ ਤੱਕ ਹੈ ਕਿ ਨਹੀਂ ਜਨਾਬ ਅਲੀ ਤੇ ਬਾਜੀਰਾਂ ਕੋਲ ਪੁੱਛਨੇ ਆ ਕਿ ਅੱਜ ਕੱਲ ਮਟਰਾਂ ਦਾ ਕੀ ਰੇਟ ਏ ਆਲੂਆਂ ਦਾ ਕੀ ਰੇਟ ਏ ਅੱਛਾ ਭਾਜੀ ਮਟਰ ਕੀ ਭਾਅ ਲਾਏ ਮਟਰ 260 ਰੁਪਏ ਕਿਲੋ ਲਗਾਏ ਆ ਅੱਛਾ ਤੁਸੀਂ ਇਹ ਵੇਖੋ ਕਿ ਭਾਜੀ ਜਿਹੜੀ ਆਏ ਨੇ ਤੇ ਉਹ ਨਾ ਹੁੰਦਾ ਪੁੱਛਿਆ ਕਿ ਜੀ ਮਟਰ ਕਿਸ ਤਰ੍ਹਾਂ ਦੇ ਰਹੇ ਇਹ ਭਾਜੀ ਤੋਲ ਕੇ ਦੇ ਰਹੇ ਨੇ ਅੱਛਾ ਪਰ ਭਾ ਕੇ ਦੇ ਦਿੰਦੇ ਨੇ ਇਸ ਤਰ੍ਹਾਂ ਨੂੰ ਅੱਛਾ ਗਿਣ ਕੇ ਵੀ ਮਿਲ ਜਾਂਦੇ ਲੋ ਜੀ ਮੈਂ ਕਿਹਾ ਕਿ ਭਾਜੀ ਜਿਹੜੀ ਤੋਲ ਕੇ ਦਿੰਦੇ ਨੇ ਇਹ ਭਾਜੀ ਜਿਹੜੀ ਵੀ ਕੁਝ ਕਹਿਣਾ ਚਾਹ ਰਹੇ ਨੇ ਜੀ ਗਿਣ ਕੇ ਵੀ ਦੇ ਦਿੰਦੇ ਜਿੰਨੇ ਤੁਸੀਂ ਕਹੋ ਇਹ ਗਿਣ ਕੇ ਵੀ ਤੁਸੀਂ ਦਿੰਦੇ ਹੋ ਹਾਂਜੀ ਮਿਲ ਕੇ ਵੀ ਅੱਛਾ ਗਿਣ ਕੇ ਵੀ ਤੇ ਮਿਲ ਕੇ ਵੀ ਤੇ ਜੇ ਤੁਸੀਂ ਇਹ ਗਿਣ ਕੇ ਵੇਚਦੇ ਹੋ ਮਿਣ ਕੇ ਵੇਚਦੇ ਹੋ ਤੇ ਆਪਣੇ ਕੱਪੜੇ ਵੀ ਕੋਈ ਮਿਣ ਕੇ ਪਾਓ ਮਿਣ ਕੇ ਹੀ ਪਾਏ ਨੇ ਤੁਹਾਡੇ ਵਰਗੇ ਤੇ ਨਹੀਂ ਪਾਏ ਬਹੁਤ ਅੱਛੇ ਇਹ ਕੱਪੜੇ ਨੇ ਇਹ ਲੰਡਾ ਨਹੀਂ ਪਾਇਆ ਇਹ ਤੁਸੀਂ ਸਮਝਣਦੇ ਕਿ ਕੋਟ ਲੰਡੇ ਦਾ ਇਹ ਲੰਡੇ ਦਾ ਨਹੀਂ ਮੇਰਾ ਮਾਮੂ ਗਿਆ ਲੰਡਨ ਇਹ ਮੇਰਾ ਮਾਮੂ ਗਿਆ ਲੰਡਨ ਉਹਨੇ ਲੰਡੇ ਚੋਂ ਆ ਕੇ ਲੈ ਕੇ ਦਿੱਤਾ ਆ ਬਿਲਕੁਲ ਹੋ ਸਕਦਾ ਕਿਉਂਕਿ ਉੱਤੇ 50 ਰੁਪਏ ਲਿਖੇ ਨੇ ਤੇਰੀ ਵੀ ਖੈਰ ਹੋਵੇ ਬਈ ਅੱਛਾ ਆ ਭਾਰ ਦਾ ਮੂੰਹ ਤੁਸੀਂ ਗੌਰ ਨਾਲ ਵੇਖੋ ਲੱਗਦਾ ਹੱਸਦੇ ਨੇ ਤੇ ਗੋਭੀ ਦਾ ਫੁੱਲ ਪਿਆ ਹਾਂਜੀ ਤੇ ਇੱਧਰ ਵੇਖੋ ਸੜਿਆ ਫੁੱਲ ਪਿਆ ਇਹ ਸੜਿਆ ਫੁੱਲ ਨਹੀਂ ਇਹ ਭਾਜੀ ਕੇਲੇ ਦਾ ਫੁੱਲ ਲਾਲ ਰੰਗ ਦਾ ਜਿਹੜਾ ਗਰਮੀਆਂ ਹੀ ਸੜ ਜਾਂਦਾ ਅੱਛਾ ਜੀ ਭਾਜੀ ਇਹ ਖੀਰੇ ਜਿਹੜੇ ਪਏ ਨੇ ਇਹਨਾਂ ਦਾ ਕੀ ਰੇਟ ਜੇ ਖੀਰੇ 200 ਰੁਪਏ ਕਿਲੋ ਹੈਗੇ ਹਾਂਜੀ ਭਾਜੀ ਬਿਲਕੁਲ 200 ਰੁਪਏ ਕਿਲੋ ਨੇ 200 ਰੁਪਏ ਕਿਲੋ ਪਰ ਛਾਪਰੇ ਪਾ ਕੇ ਲੈ ਕੇ ਨਾ ਦਿੰਦੇ ਨੇ ਇਹ ਤੁਹਾਡੇ ਛੋਟੇ ਭਰਾ ਵੀ ਤੇ ਕਜ਼ਨ ਵੀ ਇੱਥੇ ਪਏ ਨੇ 280 ਰੁਪਏ ਕਿਲੋ ਨੇ ਕਹਿੰਦੇ ਨੇ ਤੁਹਾਡੇ ਛੋਟੇ ਭਰਾ ਨੇ ਤੇ ਕਜ਼ਨ ਦੇ ਤੁਹਾਡੇ ਤੇ ਇਹ ਜਿਹੜਾ ਮਾਮੇ ਦਾ ਮੁੰਡਾ ਖਲੋਤਾ ਹੈ ਇਹ ਕੀ ਕਰਦਾ ਇੱਕ ਜਗ੍ਹਾ ਤੇ ਖਲੋ ਵੀ ਜਾ ਪੂਰੀ ਕਲੋਨੀ ਚ ਸਫਰ ਹੀ ਕਰੀ ਜਾਣ ਦੇ ਹਾਂਜੀ ਜ਼ਾਹਰ ਹੈ ਜੀ ਪੈਟਰੋਲ ਜੂ ਫ੍ਰੀ ਹੋਇਆ ਗਵਰਨਮੈਂਟ ਵੱਲੋਂ ਸਫਰ ਕਰਨਾ ਉਹ ਭਾਜੀ ਪੌਣੇ 300 ਰੁਪਏ ਹੋਇਆ ਪਿਆ ਪੈਟਰੋਲ ਤੁਸੀਂ ਕਹਿੰਦੇ ਕਿ ਪੈਟਰੋਲ ਸਸਤਾ ਹੋ ਗਿਆ ਭਾਈ ਨੇ ਨਵਾਂ ਪਾਕਿਸਤਾਨ ਹੈ ਨਵੇਂ ਪਾਕਿਸਤਾਨ ਚ ਹਰ ਸ਼ੈ ਫ੍ਰੀ ਮਿਲ ਰਹੀ ਹੈ ਨਹੀਂ ਤੇ ਮੈਨੂੰ ਇਹ ਦੱਸੋ ਤੁਸੀਂ ਪੁਰਾਣੇ ਪਾਕਿਸਤਾਨ ਦੀਆਂ ਕੱਛਾਂ ਚ ਜਾਲੇ ਲੱਗ ਗਏ ਨੇ ਹਾਂਜੀ ਇਹ ਜਿਵੇਂ ਤੁਹਾਡੇ ਸਿਰ ਤੇ ਲੱਗੇ ਨੇ ਲੋ ਜੀ
बंदा मेनु मजेदार लगा जे पूरे प्रोग्राम दे विच मेनु कह दे कि जिवें तेरे सिर ते जाले लगे ने ए तुसी एडा सिर नु घुट के दम दित्ता है सारे नाजरीन अगे मैं गुजारिश करना के गौर ना पाजी इन्हों का सिर वेखो। अच्छा जी तुहानू मशवरा है कि तुहाडे सिर ते वाल आ सकदे ने? मैनू कोई जरूरत नहीं। मुफ्त वाल आने के लोग तो ऑपरेशन कराते ने 30,000 रुपया 50,000 रुपया 100,000 लाते ने। ਤੁਸੀਂ ਇੰਜ ਕਰੋ ਤੁਸੀਂ ਸਿਰ ਦੇ ਉੱਤੇ ਸਮਾਧ ਲਾ ਕੇ ਨਾ ਤੇ ਨਾਈਆਂ ਦੇ ਪੀਪੇ ਚ ਸਿਰ ਤੋਂ ਦਿਓ। ਨਹੀਂ ਨਹੀਂ ਮੈਨੂੰ ਕੋਈ ਜ਼ਰੂਰਤ ਨਹੀਂ ਇਹੋ ਜਿਹੇ ਵਾਲਾਂ ਦੀ, ਇਹੋ ਜਿਹੇ ਖਾਸ ਕਰਕੇ। ਦਿਸ ਇਜ਼ ਦਾ ਸਟਾਈਲ ਤੁਹਾਡੇ ਤੇ ਸਿਰ ਚੰਜ ਜਿਵੇਂ ਬੰਬ ਫਟਿਆ ਹੁੰਦਾ। ਤੁਸੀਂ ਇਹ ਵੇਖੋ ਕਿ ਮੈਨੂੰ ਕਹਿਣ ਦੇ ਨੇ ਕਿ ਜੇ ਵਾਲਾਂ ਚ ਬੰਬ ਫਟਿਆ ਤੇ ਆਪਣਾ ਪਤਾ ਹੀ ਨਹੀਂ ਲੱਗਦਾ ਵਿੱਚੋਂ ਕਿਤੇ ਬਲਡੋਜ਼ਰ ਲੰਘ ਗਿਆ। ਇਹ ਵਿਹਲਾ ਕੰਮ ਹੀ ਚੰਗਾ ਹੈ। शेव करनी हो अद्धी शेव करके आराम ना बह जाता। पूछ लो भाजी की होया? कहिंदा यार मेरा उस्तरा गर्म हो गया। इधर शेव करन दी लोड़ ही कोई नहीं पैंदी, तीली लाउंदे ते सड़ जांदे ने। मेरा तो ख्याल ये आंदा कि इतों मैनू निकलना चाहिए, मेरी बड़ी अच्छी इज्जती इज्जती होंगी, लोगों की तो बीती होंगी है ना, तो मेरी इज्जती होगी। बड़ी मेहरबानी भाजी, थैंक यू।